वेलकम टू लर्न टू एक्चुअलाइज। मैं प्रोफेसर सिमरनजीत सिंह, डॉक्टर तीरथ सिंह। सो पी एस टेट 2024 दी डेट्स अनाउंस हो चुकी ने। सो असी एक क्रैश कोर्स साढ़े वास्ते लैके आ रहे हैं। बाकी डॉक्टर तीरथ सिंह सर दसेंगे सर की आप इस क्रैश कोर्स के लिए देने जा रहे हैं बच्चों। मेरे ख्याल से पी एस टेट का इंतजार सारे बी एड के विद्यार्थियों को, बेशक वो स्पैशल एजुकेशन कर रहे हैं, आई टैप कर रहे हैं, दो साल की कर रहे हैं, एक साल की पहले की हुई है, सो टीचर ट्रेनिंग डी एल एड की या ई टी टी की है, इन्हें सारे वेट होंगी है कि बी एड भी सर। हाँ जी, बी पी एड भी फिजिकल एजुकेशन सर विच शामिल ने। सो ये सारिया कैटागरीज जड़िया ने, टोटल तुसी अंदाजा लाओ पिछली बार पी एस टेट विच 1,00,000 एप्लीकेशन जड़िया आईया है। दो बार क्योंकि पेपर होया सी, एक बार पेपर विच गड़बड़ हो गई सी, जां पेपर दे कुछ आंसर्स बाय चांस प्रिंट हो गए सी, दो बार पिछली बार पेपर होया है। सो उहदे विच 90,000 स्टूडेंट्स जिहड़े सी अपीयर होए सी। सो अंदाजा है कि इस बार ज़्यादा अपीयर होणगे। पर एक गल है कि इहदियां कैटागरीज ने, कुछ लोग 3 साल, 2 साल, 1 साल तो पी एस टेट की तैयारी कर रहे हैं, कुछ लोग पहली अटैम्प्ट ही क्लीयर कर जाते हैं। एक कैटागरी जी है कि हमने एडमिशन जिन्हों की हुई है, ये सारे कोर्सेज जे गिनाया मैं, ई टी टी है, डी एल एड है, बी पी एड है सरदा जोड़ा है, स्पैशल एजुकेशन का है, आई टैप का है, बी एड 2 साल वाला है, फस्ट सैम वाले विद्यार्थी ने जोड़े, वो सोचते रह जाते हैं कि असी भरन एलीजिबल हाँ ज भरीए ज ना। ये साढ़े कोर्स सब तो ज़्यादा जरूरी उन्होंने ने, क्योंकि उन्होंने हजे तक कुछ भी बी एड का जां टीचर एजुकेशन प्रोग्राम का नहीं पढ़िया, खास करके साइकोलॉजी के जिहड़े क्वेश्चन, पैडागोजी के क्वेश्चन पूछे जाते हैं। सो दूसरे कोर्सेज जिहड़े मार्केट च यूट्यूब ते अवेलेबल ने, वह महंगे ने, 3,000-4,000 है ना इस दे करीब मिल जाते हैं। हाँ, उन्होंने रिकॉर्डेड वीडियो है, पर उन्ना टाइम इस वेले नहीं है सानू, तुहानू हार्डली 30-40 दिन बेशक पए ने, 30 दिन मिलेंगे। सो उहदे विच मैक्सिमम की हो सकता है, उहदे विच मैक्सिमम ये हो सकता है, पहला नंबर कि प्रीवियस ईयर दे क्वेश्चन सॉल्व किए जाण, उस लई तुहाडे लई सिर्फ वह विद्यार्थी जिहड़े कुछ भी नहीं करना चाहते, तैयारी सिर्फ पेपर भरते हैं, पेपर भर के बहुत जे किताब तुसी लैंदे हो मार्केट चो, मेरे ख्याल 400 दे करीब आंदी है जी। सो एक कोर्स जिहड़ा असीं पीएसटेट 2024 क्रैश कोर्स असीं मंडे तो स्टार्ट करन जा रहे हैं। एंड इस तुसी साडी वैबसाइट www.learntoactualize.com एंड उहदा लिंक जिहड़ा हैगा उह मैं YouTube डिस्क्रिप्शन बॉक्स ਦੇ ਵਿੱਚ ਵੀ ਪਾ ਦੂੰਗਾ, ਠੀਕ ਹੈ ਜੀ। ਤੇ ਇਦਾਂ ਤੁਸੀਂ ਆ ਜਾਣਾ ਵੈਬਸਾਈਟ ਤੇ, ਆ ਜਾਣਾ ਤੇ ਸਕਰੋਲ ਕਰੋਗੇ ਤੇ ਇੱਥੇ ਆਏਗਾ PSET 2024 ਕ੍ਰੈਸ਼ ਕੋਰਸ। ਹੁਣ ਇਸ ਕ੍ਰੈਸ਼ ਕੋਰਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਸਰ ਕੀ ਦੇਣ ਜਾ ਰਹੇ ਆ, ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਇਸ ਕ੍ਰੈਸ਼ ਕੋਰਸ ਦੇ ਵਿੱਚ ਜਿਵੇਂ ਸਰ ਨੇ ਕਿਹਾ ਕਿ ਸਿਰਫ ਪ੍ਰੀਵੀਅਸ ਈਅਰ ਕੁਐਸਚਨਸ ਐਂਡ ਇੰਪੋਰਟੈਂਟ ਕੁਐਸਚਨਸ ਜਿਹੜੇ ਤੁਹਾਡੇ ਐਗਜ਼ਾਮ ਨੂੰ ਲੈ ਕੇ ਬੜੇ ਇੰਪੋਰਟੈਂਟ ਕੁਐਸਚਨਸ ਹੈ, ਬੜੇ ਇੰਪੋਰਟੈਂਟ ਕਨਸੈਪਟਸ ਹੈ, ਉਹਨਾਂ ਦੇ ਆਪਾਂ ਸਿਰਫ ਕੁਐਸਚਨਸ ਕਰਵਾਵਾਂਗੇ ਵਿਦ ਐਕਸਪਲੇਨੇਸ਼ਨ, ਕਿਉਂਕਿ ਟਾਈਮ ਬਹੁਤ ਇਸ ਟਾਈਮ ਸਾਡੇ ਕੋਲ ਘੱਟ ਹੈਗਾ। ਹੁਣ ਇਹ ਪੋਸੀਬਲ ਨਹੀਂ ਹੈਗਾ ਕਿ ਆਪਾਂ ਇੱਕ ਇੱਕ ਟੋਪਿਕ ਕਰਵਾਈਏ, ਹੈ ਨਾ, ਅਤੇ ਤੁਸੀਂ ਵੀ ਉਸ ਚੀਜ਼ ਨੂੰ ਪੜ੍ਹੋ, ਇੰਨਾ ਸਾਡੇ ਕੋਲ ਟਾਈਮ ਨਹੀਂ, ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਸੋ ਉਹ ਕੁਐਸਚਨਸ ਕਰਵਾਏ ਜਾਣਗੇ ਐਂਡ ਉਹ ਕੁਐਸਚਨਸ ਲਾਈਵ ਸੈਸ਼ਨ ਦੇ ਵਿੱਚ ਕਰਵਾਵਾਂਗੇ, ਠੀਕ ਹੈ। ਐਂਡ ਇਸ ਤੋਂ ਇਲਾਵਾ ਤੁਸੀਂ ਉਹ ਲਾਈਵ ਸੈਸ਼ਨ ਜਿਹੜਾ ਹੈਗਾ ਉਹਨੂੰ ਉਹਦੀ ਰਿਕਾਰਡਿੰਗ ਹੋ ਜਾਏਗੀ, ਉਹਨੂੰ ਤੁਸੀਂ ਦੇਖ ਸਕਦੇ ਹੋ। ਰਿਕਾਰਡਡ ਲੈਕਚਰ ਮਤਲਬ ਆਪਾਂ ਜਿਹੜਾ ਲਾਈਵ ਸੈਸ਼ਨ ਲਿੱਤਾ ਜਾਏਗਾ ਉਹਨੂੰ ਤੁਸੀਂ ਦੁਬਾਰਾ ਦੇਖ ਸਕਦੇ ਹੋ। ਮੈਂ ਇੱਕ ਗੱਲ ਐਡ ਕਰ ਦਵਾਂ ਕਿ ਜਦੋਂ ਇਹ ਟੀਚ ਕੀਤਾ ਜਾਏਗਾ, ਜਿਹੜੇ ਇੰਪੋਰਟੈਂਟ ਕਨਸੈਪਟਸ ਥਿਊਰੀਜ਼ ਨੇ ਨਾ, ਉਹ ਨਾਲ ਐਕਸਪਲੇਨ ਕੀਤੀਆਂ ਜਾਣਗੀਆਂ ਜਿੱਥੇ ਜ਼ਰੂਰਤ ਹੋਏਗੀ, ਜਿੱਥੇ ਮੈਮੋਰਾਈਜੇਸ਼ਨ ਜਾਂ ਈਜ਼ੀ ਸਾਨੂੰ ਨੌਲੇਜ ਰਾਈਟ ਆਨਸਰ ਮਿਲਦਾ ਹੈ ਉੱਥੇ ਅੱਗੇ ਵਧਿਆ ਜਾਏਗਾ, ਹੈ ਨਾ। ਇਸ ਤੋਂ ਇਲਾਵਾ ਐਡ ਕਰਦਾ ਕਿ ਜਿਵੇਂ ਖਾਸ ਥਿਊਰੀਜ਼ ਨੇ, ਪਿਆਜੇ ਹੈ, ਕੋਲਬਰਗ ਹੈ, ਜਿਹੜੇ ਇੰਟੈਲੀਜੈਂਸ ਦੀਆਂ ਥਿਊਰੀ ਨੇ, ਮਲਟੀਪਲ ਇੰਟੈਲੀਜੈਂਸ ਦੀ ਥਿਊਰੀ ਹੈ, ਬਿਹੇਵੀਅਰਿਜ਼ਮ ਦੀਆਂ ਥਿਊਰੀਜ਼ ਨੇ, ਇਹ ਸਾਰੀਆਂ ਜਿਹੜੀਆਂ ਡਿਫੀਕਲਟ ਲੱਗਦੀਆਂ ਨੇ, ਉਹਨਾਂ 'ਤੇ ਕੁਐਸਚਨਸ ਦੇ ਵੀਡੀਓ ਜਿਹੜੇ ਆਲਰੇਡੀ ਹੈ ਵੀ ਰਿਕਾਰਡਡ ਵੀਡੀਓ ਮਿਲਣਗੀ, ਉਹਦੇ ਐਕਸਟੈਂਡਡ ਵੀ ਵੀਡੀਓ ਤੁਹਾਨੂੰ ਨਾਲ ਮਿਲ ਜਾਣਗੇ, ਉਹ ਡਿਫੀਕਲਟ ਪਾਰਟ ਹੁੰਦਾ ਹੈ। ਇਸ ਤੋਂ ਇਲਾਵਾ ਹਾਂਜੀ ਸਰ ਤੁਸੀਂ ਦੱਸੋ। ਸੋ ਇਸ ਤੋਂ ਇਲਾਵਾ ਤੁਹਾਨੂੰ ਜਿਹੜੀ ਗਾਈਡੈਂਸ ਹੈਗੀ ਹੈ, ਜਿਹੜੇ ਥੋੜੇ ਡਾਊਟਸ ਹੋਣਗੇ ਉਹ ਡਾਊਟ ਕਲੀਅਰਿੰਗ ਸੈਸ਼ਨ ਕਲੀਅਰ ਕੀਤੇ ਜਾਣਗੇ, ਐਂਡ ਤੁਹਾਨੂੰ ਸਟ੍ਰੈਟਜੀਸ ਦੱਸੀਆਂ ਜਾਣਗੀਆਂ। ਸਭ ਤੋਂ ਜ਼ਿਆਦਾ ਜ਼ਰੂਰੀ ਇਹ ਰਹਿੰਦਾ ਹੈ, ਹਾਂਜੀ, ਮੈਂ ਜਿਹੜੇ ਈਵਨ IAS ਆਫਿਸਰ ਲੱਗਦੇ ਨੇ ਉਹ ਇੰਨੀ ਮਿਹਨਤ ਕਰਦੇ ਨੇ, ਤੁਸੀਂ ਕਿਤੇ ਉਹਨਾਂ ਦੀ ਅਚੀਵਮੈਂਟਸ ਦੇਖਿਓ, ਅਤੇ ਕਈ ਵਾਰ ਮਤਲਬ ਟੋਪਰ ਦੀ ਇਹ ਸਟੇਟਮੈਂਟ ਹੈ ਕਿ 100 ਦੇ ਵਿੱਚੋਂ 20-21-22 ਮੈਂ ਗੈਸ ਵਰਕ ਲਗਾਏ ਸੀ। ਉਹ ਗੈਸ ਵਰਕ ਬ੍ਰੇਨ ਨਾਲ ਲਗਾਉਣੇ ਹੈ ਜਦੋਂ ਤੁਹਾਡੇ ਕੋਲ ਆਨਸਰ ਨਹੀਂ ਹੈ, ਜਦੋਂ ਤੁਹਾਡੇ ਕੋਲ ਪਾਰਸ਼ਲ ਨੌਲੇਜ ਹੈ, ਜਦੋਂ ਤੁਹਾਡੇ ਕੋਲ ਇਨਕੰਪਲੀਟ ਨੌਲੇਜ ਹੈ, ਜਦੋਂ ਤੁਹਾਡੇ ਕੋਲ ਅੱਧੀ ਨੌਲੇਜ ਗਲਤ ਹੈ,
ਉਦੋਂ ਅੰਦਾਜ਼ਾ ਕਿੱਦਾਂ ਲਾਉਣਾ ਹੈ, ਇਟ ਮੀਨਸ ਉਦੋਂ ਤੁਸੀਂ ਰਾਈਟ ਆਂਸਰ ਤੇ ਪਹੁੰਚ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ 10-20% ਅਸੀਂ ਕੁਐਸਚਨ ਉਹ ਵਾਲੇ ਜਦੋਂ ਨੌਲੇਜ ਸਾਡੇ ਕੋਲ ਨਹੀਂ ਹੈ ਸਹੀ ਕਰ ਸਕਦੇ ਹਾਂ, ਉਹ ਜਿਹੜੀ ਲਰਨਿੰਗ ਹੈ ਇਸ ਕ੍ਰੈਸ਼ ਕੋਰਸ ਵਿੱਚ ਇੰਪੋਰਟੈਂਟ ਹੋਏਗੀ, ਨਾਲ ਨਾਲ ਵੀ ਦੱਸੀ ਜਾਏਗੀ ਔਰ ਲਾਸਟ ਤੇ ਕੋਸ਼ਿਸ਼ ਕਰਾਂਗੇ ਤੁਹਾਡੀ ਡਿਮਾਂਡ ਮੁਤਾਬਕ ਕਲਾਸ ਵੀ ਲਗਾਉਣ। ਸੋ ਹੁਣ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਕੋਰਸ, ਤੁਸੀਂ ਕੀ ਕਰਨਾ, ਇੱਥੇ ਲਿਖਿਆ ਆਈ ਵਾਂਟ ਟੂ ਜੁਆਇਨ, ਇਸ ਬਟਨ ਤੁਸੀਂ ਕਲਿੱਕ ਕਰਨਾ। ਜਿਵੇਂ ਤੁਸੀਂ ਕਲਿੱਕ ਕਰੋਗੇ ਇੱਕ ਨਵਾਂ ਇੰਟਰਫੇਸ ਖੁੱਲ ਜਾਏਗਾ ਐਂਡ ਇਹ ਜਿਹੜਾ ਕੋਰਸ ਅਸੀਂ ਦੇਣ ਜਾ ਰਹੇ ਹਾਂ ਤੁਹਾਨੂੰ, ਹੈ ਨਾ ਜੀ, ਮਾਰਕੀਟ ਦੇ ਵਿੱਚ 3,000-4,000 ਕਈ ਤਾਂ 8,000 ਰੁਪਏ ਦੇ ਜੀ, ਇਹ ਜਿਹੜਾ ਕ੍ਰੈਸ਼ ਕੋਰਸ ਹੈ ਸਿਰਫ ਤੇ ਸਿਰਫ 599 ਰੁਪੀਸ, 600 ਰੁਪਏ ਤੱਕ ਹੈ ਜਿਹਦੀ ਵੈਲਿਡਿਟੀ ਤੁਹਾਡੇ ਐਗਜ਼ਾਮ ਤੱਕ, ਹੈ ਨਾ 50 ਡੇਜ਼ ਕਰਤੀ, ਐਗਜ਼ਾਮ ਤੋਂ ਵੀ ਜ਼ਿਆਦਾ ਆਪਾਂ ਵੈਲਿਡਿਟੀ ਕੀਤੀ ਹੈ ਜੀ, ਇੱਕ ਤਾਂ ਹਫਤਾ ਐਗਜ਼ਾਮ ਐਕਸਟੈਂਡ ਹੁੰਦਾ ਹੈ ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਤੁਹਾਨੂੰ CDP ਕਰਵਾਵਾਂਗੇ, ਹਾਂ ਇੰਗਲਿਸ਼ ਕਰਵਾਵਾਂਗੇ, ਹਾਂ ਐਂਡ ਪੰਜਾਬੀ ਜੀ, ਇਹ ਤਿੰਨ ਜਿਹੜੇ ਸਬਜੈਕਟਸ ਹੈਗੇ ਆ ਉਹੀ ਕਵਰ ਕਰਾਏ ਜਾਣਗੇ। ਇਹਦੇ ਵਿੱਚ ਤੁਸੀਂ ਇਹ ਐਕਸਪੈਕਟ ਨਾ ਕਰਿਓ ਕਿ ਤੁਹਾਨੂੰ ਸਾਇੰਸ ਵੀ ਕਰਵਾਵਾਂਗੇ ਨਾਲ ਜਾਂ ਤੁਹਾਨੂੰ SST ਵੀ ਕਰਵਾਵਾਂਗੇ ਨਾਲ, ਸਿਰਫ CDP ਇੰਗਲਿਸ਼ ਤੇ ਪੰਜਾਬੀ ਐਂਡ ਉਹਦਾ ਪ੍ਰਾਈਸ ਹੈਗਾ 599 ਰੁਪੀਸ। ਇਸ ਤੋਂ ਇਲਾਵਾ ਇਹਦੇ ਵਿੱਚ ਫ੍ਰੀ ਪੈਡਾਗੋਜੀ ਅਸੀਂ ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਮੈਕਸਿਮਮ ਉਹਦਾ ਕਰਾਈਏ, ਇਹ ਕੰਪਲੀਮੈਂਟਰੀ ਹੈ, ਫ੍ਰੀ ਹੈ ਕਿ SST ਜਿਸ ਵਿੱਚ ਹਿਸਟਰੀ, ਪੋਲੀਟੀਕਲ ਸਾਇੰਸ, ਜੋਗ੍ਰਾਫੀ ਦੇ ਕੁਐਸਚਨ ਪੁੱਛੇ ਜਾਂਦੇ ਨੇ ਔਰ ਇਹਦੇ ਕੁਐਸਚਨ ਬਹੁਤ ਜ਼ਿਆਦਾ ਬਣਦੇ ਨੇ ਕਿਉਂਕਿ NCERT 'ਚ ਹੁੰਦੇ ਆ। ਸੋ ਅਸੀਂ ਗਾਈਡ ਵੀ ਕਰਾਂਗੇ ਪਲੱਸ ਉਹਦੇ ਕੁਐਸਚਨ ਕਰਾਉਣ ਦੀ ਮੈਕਸੀਮਮ ਕੋਸ਼ਿਸ਼ ਹੋਏਗੀ ਕਿ ਅਸੀਂ ਕਰਵਾ ਸਕੀਏ, ਪਰ ਉਹ ਇਸ ਕੋਰਸ ਵਿੱਚ ਅਸੀਂ ਲਿਖਿਆ ਨਹੀਂ ਹੈ, ਅਸੀਂ ਸਾਫ ਦੱਸ ਦਈਏ ਇਸ ਨੂੰ ਇਹ ਕਹਿ ਸਕਦੇ ਕੰਪਲੀਮੈਂਟਰੀ ਜਾਂ ਫ੍ਰੀ ਉਹ ਕਰਵਾਇਆ ਜਾਏਗਾ, ਜ਼ਿਆਦਾ ਫੋਕਸ ਇਸ 'ਤੇ ਜਿਹੜੇ ਉਸ 'ਤੇ ਰਹੇਗਾ। ਔਰ ਇਸ ਤੋਂ ਇਲਾਵਾ ਇਹ ਇਸ ਨੂੰ ਜਿਹੜੀ ਹੈ ਪੈਡਾਗੋਜੀ ਦਾ ਚਾਈਲਡ ਡਿਵੈਲਪਮੈਂਟ ਦੇ ਥਿਊਰੀਜ਼ ਹੈ, ਇਹਨਾਂ ਨੂੰ ਅਪਲਾਈ ਕਿੱਦਾਂ ਕਰਨਾ ਹੈ ਕੁਐਸਚਨ, ਇਹ ਚੀਜ਼ਾਂ ਹੋਣਗੀਆਂ। ਜਿਹੜੇ ਵਿਦਿਆਰਥੀਆਂ ਨੂੰ ਲੱਗਦਾ ਹੈ ਕਿ ਕੋਰਸ ਮਹਿੰਗਾ ਹੈ, ਮੈਂ ਨਹੀਂ ਕਰਨਾ, ਆਨਲਾਈਨ ਕਲਾਸਿਸ ਨਹੀਂ ਲਾਣੀਆਂ, ਉਹਨਾਂ ਲਈ ਆਪਸ਼ਨ ਮਿਨੀਮਮ ਇਹ ਹੈ, ਨੈਚੁਰਲੀ ਹੈ ਕਿ ਪ੍ਰੀਵੀਅਸ ਈਅਰ ਦੇ ਕੁਐਸਚਨ ਹੈ ਤੁਸੀਂ ਨੈੱਟ ਤੋਂ ਡਾਊਨਲੋਡ ਕਰੋ, ਉਹਦੇ ਵਿੱਚ ਆਨਸਰ ਲੱਭੋਗੇ, ਰਾਈਟ ਆਨਸਰ ਹੈ, ਰੋਂਗ ਹੈ, ਅੱਛਾ ਡਾਊਨਲੋਡ ਨਹੀਂ ਹੁੰਦਾ, ਬੜੀਆਂ ਪ੍ਰੋਬਲਮ ਆਉਂਦੀਆਂ। ਮਾਰਕੀਟ 'ਚੋਂ ਬੁੱਕ ਮਿਲ ਜਾਂਦੀਆਂ, ਪਿੱਛੇ ਕੀ ਦਿੱਤੀ ਆ ਉਹ ਲੈ ਸਕਦੇ ਹੋ, ਪਰ ਉਹ 300-400 ਤੋਂ ਸਸਤੀ ਨਹੀਂ ਹੋਏਗੀ, ਬਿਲਕੁਲ ਬਿਲਕੁਲ। ਜਨਰਲ ਪਲੱਸ SST, ਮਤਲਬ ਜੇ ਤੁਹਾਡੇ CDP ਪੰਜਾਬੀ ਇੰਗਲਿਸ਼ ਤੇ ਨਾਲ ਨਾਲ ਜੇ ਤੁਸੀਂ SST ਸੋਸ਼ਲ ਸਟੱਡੀਜ਼ ਲੈਣਾ ਚਾਹੁੰਦੇ ਹੋ ਤੇ ਉਹ 150 ਰੁਪਏ ਦਾ ਸਾਡੇ ਕੋਲ ਪਲਾਨ ਹੈਗਾ, ਜਿਹਦੇ ਵਿੱਚ ਤੁਹਾਨੂੰ ਜਨਰਲ ਐਜ਼ ਵੈਲ ਐਜ਼ SST ਤੁਹਾਨੂੰ 150 ਰੁਪਏ ਦਾ 50 ਦਿਨਾਂ ਵਾਸਤੇ ਪਲਾਨ ਹੈਗਾ ਮਿਲ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਜੇ ਤੁਹਾਨੂੰ ਸਿਰਫ SST ਚਾਹੀਦਾ, 50 ਦਿਨਾਂ ਲਈ 100 ਰੁਪਏ ਦਾ ਪਲਾਨ ਹੈਗਾ, ਠੀਕ ਹੈ, ਠੀਕ ਹੈ, ਮਤਲਬ ਮੋਬਾਈਲ ਰੀਚਾਰਜ ਤੋਂ ਵੀ ਘੱਟ ਜੀ, ਠੀਕ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਜੇ ਤੁਹਾਨੂੰ CDP ਪੰਜਾਬੀ ਤੇ ਇੰਗਲਿਸ਼ ਦਾ ਚਾਹੀਦਾ, 100 ਰੁਪਏ ਦਾ 50 ਦਿਨਾਂ ਦਾ ਮਤਲਬ ਉਹ ਪੂਰਾ ਤੁਹਾਨੂੰ ਸੈੱਟ ਮਿਲ ਜਾਏਗਾ ਐਂਡ ਫਿਜ਼ੀਕਲ ਐਜੂਕੇਸ਼ਨ ਦਾ, ਹੈ ਨਾ, ਇਹ ਸੈੱਟ ਜਿਹੜਾ ਹੈਗਾ ਇਹਦੇ ਵਿੱਚ HTET ਦੇ ਕੁਐਸਚਨਸ, ਜੇ ਮੈਂ ਗੱਲ ਕਰਾਂ NVS KVS ਇਸ ਦਾ ਪ੍ਰਾਈਸ ਇਸ ਲਈ ਸਰ ਨੇ ਰੱਖਿਆ ਹੈ, ਮੈਂ ਕਹਿ ਕੇ ਇਹਨਾਂ ਨੂੰ ਪਵਾਇਆ ਹੈ, ਤੁਹਾਡਾ ਬੜਾ ਫਾਇਦਾ ਹੈ, ਮੱਸੇ ਮਨਾਇਆ ਇਹਨਾਂ ਨੂੰ, ਕਿਉਂਕਿ ਇਹਦੇ ਵਿੱਚ ਸਰ ਨੇ ਕੁਐਸਚਨ ਬਹੁਤ ਜ਼ਿਆਦਾ ਇਕੱਠੇ ਕੀਤੇ ਆ, ਲਗਭਗ 5,000 ਦੇ ਨੇੜੇ। ਪਿਛਲੀਆਂ 'ਚ ਇਹ ਦੱਸ ਦਈਏ ਕਿ PSTET ਦੇ CDP ਦੇ ਪੇਪਰ 1 ਵੀ ਹੋਏਗਾ, ਪੇਪਰ 2 ਦੇ ਵੀ ਹੋਣਗੇ, ਹੈ ਨਾ, ਪੰਜਾਬੀ ਦਾ ਜਿਹੜਾ ਬਾਈਲਿੰਗੁਅਲ ਹੋਣਗੇ, ਬਾਈਲਿੰਗੁਅਲ ਹੋਣਗੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ, ਬਾਈਲਿੰਗੁਅਲ ਹੋਣ, ਜਿਸ ਤਰ੍ਹਾਂ ਪੇਪਰ ਆਇਆ ਉਸੇ ਤਰ੍ਹਾਂ ਤੁਹਾਨੂੰ ਮਿਲਣਗੇ, ਹੈ ਨਾ। ਔਰ ਇਹਦਾ ਫਾਇਦਾ ਇਹ ਹੈ, ਇਹ ਫਿਜ਼ੀਕਲ ਐਜੂਕੇਸ਼ਨ ਦਾ ਜਿਹੜੀ ਗੱਲ ਵਿੱਚ ਹੀ ਰੋਕ ਲਈ, ਬੜੇ ਕੁਐਸਚਨ ਨੇ ਇਹ, ਸੋ ਇਹਦੀ ਐਕਸਰਸਾਈਜ਼ ਕਰਕੇ ਸਿੱਧਾ ਟੈਟ ਵੀ ਦਿੱਤਾ ਜਾ ਸਕਦਾ ਹੈ। ਜਿਹੜੇ SEM 1 ਵਾਲੇ ਵਿਦਿਆਰਥੀ ਨੇ ਉਹਨਾਂ ਨੂੰ ਇਹ ਅਡੋਪਟ ਕਰਨ ਲਈ ਮੈਂ ਰਿਕਮੈਂਡ ਸੁਜੈਸ਼ਨ ਕਰਦਾ ਹਾਂ, ਕਿਉਂਕਿ ਬਹੁਤ ਜ਼ਿਆਦਾ ਸਸਤਾ ਹੈ ਔਰ ਇਸ ਵਿੱਚ ਤੁਸੀਂ ਬੁੱਕ ਨੂੰ ਚੱਕੀ ਨਹੀਂ ਫਿਰਨਾ, ਤੁਸੀਂ ਆਪਣੇ ਮੋਬਾਈਲ ਤੇ ਆਪਣੇ ਲੈਪਟਾਪ ਤੇ, ਤੁਸੀਂ ਮੋਬਾਈਲ ਤੇ ਖੋਲ੍ਹਣਾ ਤੇ ਉੱਥੇ ਕੁਐਸਚਨ ਆ ਜਾਣਾ, ਜਦ ਹੀ ਤੁਸੀਂ ਕਲਿੱਕ ਕਰਨਾ ਨਾਲੇ ਤੁਹਾਨੂੰ ਪਤਾ ਲੱਗਣਾ ਹੈ ਕਿ ਆਨਸਰ ਸਹੀ ਹੈ ਕਿ ਗਲਤ ਹੈ, ਤੁਹਾਨੂੰ ਆਨਸਰ ਕੀ ਖੋਲ੍ਹਣ ਦੀ ਲੋੜ ਨਹੀਂ ਪੈਣੀ। ਜਿਵੇਂ ਸਾਡੇ ਕੰਪਿਊਟਰ ਬੇਸਡ ਟੈਸਟ ਹੁੰਦੇ ਨੇ ਉਸੇ ਤਰ੍ਹਾਂ, ਉਹੀ ਸਿਸਟਮ ਹੈ, ਉਹ ਪੇਡ ਸਿਸਟਮ ਹੁੰਦਾ ਹੈ, ਬਹੁਤ ਅੱਛਾ ਸਿਸਟਮ ਤੁਹਾਡੇ ਵਾਸਤੇ ਲੈ ਕੇ ਆਇਆ। ਉਹਦੇ ਵਿੱਚ ਤੁਸੀਂ ਕੁਐਸਚਨ ਡਿਸਪਲੇ ਹੁੰਦਾ ਹੈ, ਤੁਸੀਂ ਰੀਡ ਕਰਦੇ ਹੋ, ਰੀਡ ਕਰਨ ਤੋਂ ਜਦੋਂ ਜਵਾਬ ਦਿੰਦੇ ਹੋ ਕਲਿੱਕ ਜਸਟ ਕਰਦੇ ਹੋ, ਤੁਹਾਨੂੰ ਇਮੀਡੀਏਟ ਫੀਡਬੈਕ ਮਿਲ ਜਾਂਦੀ ਹੈ ਕਿ ਇਹ ਕੁਐਸਚਨ ਤੁਹਾਡਾ ਰਾਈਟ ਹੈ ਜਾਂ ਰੋਂਗ ਹੈ, ਹੈ ਨਾ। ਨੀਚੇ ਐਕਸਪਲੇਨੇਸ਼ਨ ਵੀ ਅਕੋਰਡਿੰਗ ਟੂ ਨੀਡ ਮਿਲ ਜਾਂਦੀ ਹੈ। ਅੱਛਾ, ਜੇ ਗਲਤ ਵੀ ਹੁੰਦਾ ਹੈ ਤਾਂ ਵੀ ਤੁਹਾਡੀ ਨੌਲੇਜ ਉਸ ਕਨਸੈਪਟ ਦੀ ਕਲੀਅਰ ਹੁੰਦੀ ਹੈ, ਜੇ ਸਹੀ ਹੁੰਦਾ ਹੈ ਤਾਂ ਵੀ ਰੀਇਨਫੋਰਸਮੈਂਟ ਮਿਲ ਜਾਂਦੀ ਹੈ। ਸੋ ਇਹ ਤਿਆਰੀ ਦਾ ਸਭ ਤੋਂ ਸੌਖਾ ਪਹਿਲਾ, ਈਵਨ ਹਰ ਟੈਸਟ ਲਈ ਇਹ ਜ਼ਰੂਰੀ ਹੈ। ਸਿਰਫ ਅਸੀਂ ਕੀ ਲੈ ਕੇ ਆਏ ਹਾਂ, ਉਸ ਨੂੰ ਬਹੁਤ ਬਹੁਤ ਜ਼ਿਆਦਾ ਜਿਹੜਾ ਹੈ ਸਸਤੇ ਉੱਥੇ ਲੈ ਕੇ ਆਏ ਹਾਂ। ਸੋ ਇਹਦੇ ਵਿੱਚ ਮੈਂ ਦੱਸਾਂ ਕਿ 3 ਟੀਚਰਸ ਇਨਵੋਲਵ ਹੋਣੇ ਆ,
ਜਿਹੜਾ ਸਾਡਾ ਕੋਰਸ ਹੈਗਾ ਪਹਿਲੇ ਵਾਲਾ ਇਹ ਵਾਲਾ ਇਹਦੇ ਵਿੱਚ ਤਿੰਨ ਟੀਚਰ ਸਾਡੇ ਇਨਵੋਲਵ ਹੋਣੇ ਆ ਜੀ ਤੀਰਸ ਸਰ ਤੁਹਾਨੂੰ ਸੀਡੀਪੀ ਪੜਾਉਣਗੇ ਇਸ ਤੋਂ ਇਲਾਵਾ ਪ੍ਰੋਫੈਸਰ ਬਲਜੀਤ ਸਿੰਘ ਸਰ ਤੁਹਾਨੂੰ ਪੰਜਾਬੀ ਪੜਾਉਣਗੇ ਤੇ ਇਸ ਤੋਂ ਇਲਾਵਾ ਨਰਿੰਦਰ ਕੁਮਾਰ ਸਰ ਠੀਕ ਹੈ ਉਹ ਤੁਹਾਨੂੰ ਇੰਗਲਿਸ਼ ਪੜਾਉਣਗੇ ਤਿੰਨੋਂ ਹੀ ਮੈਂ ਕਹਾਂ ਕਿ ਆਪਣੀ ਫੀਲਡ ਦੇ ਐਕਸਪਰਟ ਆ ਇਹ ਨਹੀਂ ਆਪਾਂ ਗੱਲ ਕਰਾਂਗੇ ਨਹੀਂ ਨਹੀਂ ਸਰ ਇਸ ਮਾ ਜ਼ਰੂਰੀ ਨਹੀਂ ਉਹ ਜੇ ਤੁਹਾਡਾ ਫਾਇਦਾ ਹੋਇਆ ਤੇ ਅਸੀਂ ਐਗਜ਼ਿਸਟ ਕਰਦੇ ਹਾਂ ਫਾਇਦਾ ਨਾ ਹੋਇਆ ਮਤਲਬ YouTube ਤੇ ਵੀ ਆਪਾਂ ਡੈਮੋ ਲੈਕਚਰਸ ਪਾਵਾਂਗੇ ਉਹ ਤੁਸੀਂ ਜ਼ਰੂਰ ਅਟੈਂਪਟ ਕਰੋ ਜੇ ਤੁਹਾਨੂੰ ਵਧੀਆ ਲੱਗਿਆ ਤੇ ਤੁਸੀਂ ਇੱਕ ਸਾਡਾ ਕੋਰਸ ਬਾਏ ਕਰ ਸਕਦੇ ਹੋ ਠੀਕ ਇਹ ਗੱਲ ਹੋ ਗਈ ਮੈਂ ਇੱਕ ਗੱਲ ਕਰਨ ਲੱਗਾ ਸੀਗਾ ਕਿ ਜਿਹੜੇ ਇਸ ਦੇ ਫਾਇਦੇ ਹਨ ਕਿ ਤੁਸੀਂ ਇਹ ਲੈਂਦੇ ਹੋ ਕਿ ਹਰ ਵਕਤ ਤੁਸੀਂ ਇਸ ਦੀ ਤਿਆਰੀ ਕਰ ਸਕਦੇ ਹੋ ਇਹਚੋਂ ਤੁਹਾਨੂੰ ਪਤਾ ਲੱਗੇਗਾ ਕਿ ਡਿਫੀਕਲਟ ਮੇਰਾ ਏਰੀਆ ਕਿਹੜਾ ਹੈ ਹਨਾ ਜੇ ਤੁਸੀਂ ਇਹਦੇ ਨਾਲ ਜਿਹੜੇ ਕੁਝ ਵਿਦਿਆਰਥੀਆਂ ਨੇ ਤਾਂ ਇਹੀ ਲੈਣਾ ਹੈ ਕਲਾਸਿਸ ਵਾਲਾ ਹਨਾ ਕਲਾਸ ਲੱਗਣੀ ਹੈ ਤੇ ਕੁਝ ਹੋ ਸਕਦੇ ਨੇ ਕਲਾਸ ਦੇ ਨਾਲ ਇਹ ਵੀ ਇਹਨਾਂ ਚੋਂ ਵੀ ਕੋਈ ਚੂਜ਼ ਕਰ ਸਕਦੇ ਅਸੀਂ ਆਪਸ਼ਨ ਰੱਖੀ ਆ ਫਲੈਕਸੀਬਲ ਕਿ ਪ੍ਰੀਵੀਅਸ ਈਅਰ ਦੇ ਵੀ ਮੈਂ ਕਰਨੇ ਆ ਆਪ ਸੋਲਵ ਵੀ ਕਰਨੇ ਆ ਤੇ ਪਲੱਸ ਇਹ ਵੀ ਕੋਰਸ ਲੈਣਾ ਹੈ ਸੋ ਇਸ ਤੋਂ ਅੰਦਾਜ਼ਾ ਲਾ ਕੇ ਤੁਸੀਂ ਵੀਡੀਓ ਔਨ ਡਿਮਾਂਡ ਵੀ ਕਹਿ ਸਕਦੇ ਸਰ ਇਹ ਮੇਰੇ ਵੀਕ ਨੇ ਜਾਂ ਜ਼ਿਆਦਾ ਸਟੂਡੈਂਟਸ ਦੇ ਵੀਕ ਨੇ ਉਹ ਏਰੀਆ ਤੇ ਉਸ ਟੌਪਿਕ ਤੇ ਕਲਾਸ ਵੀ ਲੱਗ ਸਕਦੀ ਹੈ ਵੀਡੀਓ ਵੀ ਜਿਵੇਂ ਤੁਸੀਂ ਕਹਿ ਦੋਗੇ ਕੁਐਸਚਨ ਬਣਾ ਕੇ ਜਾਂ ਨਾਲ ਥੋੜ੍ਹੇ ਕਨਸੈਪਟ ਕਲੀਅਰ ਕਰਕੇ ਫੋਕਸ ਅਸੀਂ ਕੁਐਸਚਨ 'ਤੇ ਜ਼ਿਆਦਾ ਕਰਨਾ ਹੈ ਤਾਂ ਜੋ ਅਸੀਂ ਜ਼ਿਆਦਾ ਫਲੱਡ ਵਾਂਗ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ ਤੁਸੀਂ ਰਾਈਟ ਆਨਸਰ ਤੱਕ ਪਹੁੰਚ ਸਕੋ ਇਸ ਤੋਂ ਇਲਾਵਾ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਗਾਈਡੈਂਸ ਚਾਹੀਦੀ ਹੈ ਉਹਦੇ ਲਈ ਜਿਵੇਂ ਮੈਂ ਪਹਿਲਾਂ ਗਾਈਡ ਕਰ ਹੀ ਰਿਹਾ ਹਾਂ ਫੋਰਮ ਫਿਲ ਕਰਨੇ ਨੇ ਜਾਂ ਬੀ ਐਡ ਦੇ ਜਿਹੜੀ ਹੈ ਪ੍ਰੋਸੈਸ ਵਿੱਚ ਤੁਹਾਨੂੰ ਗਾਈਡੈਂਸ ਚਾਹੀਦੀ ਹੈ ਉਹ ਵੀ ਮਿਲਦੀ ਰਹੇਗੀ ਗੌਰਮੈਂਟ ਜੋਬ ਲਈ ਐਲੀਜੀਬਲ ਕਰਨਾ ਹੈ ਸਿਲੈਕਸ਼ਨ ਟੈਸਟ ਜਾਂ ਹੈ ਮਾਸਟਰ ਕੈਡਰ ਹੈ ਨਾ ਉਹਦੀ ਤਿਆਰੀ ਲਈ ਗਾਈਡੈਂਸ ਚਾਹੀਦੀ ਹੈ ਉਹ ਨਾਲ ਨਾਲ ਮਿਲਦੀ ਰਹੇਗੀ ਇਸ ਤੋਂ ਇਲਾਵਾ ਸਰ ਹੋਰ ਕੋਈ ਗੱਲ ਥੈਂਕ ਯੂ ਸੋ ਮਚ